ਅੰਮ੍ਰਿਤਸਰ ਦੇ ਕੋਟ ਆਤਮਾ ਰਾਮ ਇਲਾਕੇ ਵਿੱਚ ਅੱਜ ਗੋਲੀ ਚੱਲਣ ਨਾਲ ਦਹਿਸ਼ਤ ਦਾ ਮਾਹੌਲ ਬਣ ਗਿਆ। ਆਮ ਆਦਮੀ ਪਾਰਟੀ ਨਾਲ ਜੁੜੇ ਜੈਪਾਲ ਸਿੰਘ ਤੇ ਗੋਲੀ ਲੱਗੀ ਹੈ, ਜਿਸ ਕਰਕੇ ਉਹ ਜ਼ਖਮੀ ਹੋਇਆ ਹੈ। ਗੋਲੀ ਚਲਾਉਣ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈ ਹੈ। ਗੱਡੀ ਪਾਰਕਿੰਗ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਤਕਰਾਰ ਹੋਈ ਤੇ ਦੋਵਾਂ ਧਿਰਾਂ ਦੇ ਵਿੱਚ ਇਹ ਗੋਲੀਆਂ ਚੱਲੀਆਂ। ਪੁਲਿਸ ਵੱਲੋਂ ਫਿਲਹਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਸਾਰੇ ਮਾਮਲੇ ਸੰਬੰਧੀ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਜਰ ਅਤੇ ਪੁਲਿਸ ਅਧਿਕਾਰੀ ਬਲਜਿੰਦਰ ਸਿੰਘ ਔਲਖ ਨੇ मेरा नाम हरपाल सिंह बुबरा वार्ड नंबर 47 तो एक इंचार्ज भी हाँ। ये तो कोई गड्डी गुड्डी लाने तो इन्हों का कोई गलबात हुई है, होर कोई ज़्यादा कोई गलबात ही नहीं। गोली बच के ना इतों इन्होंने इतने लगी गोली ते पूरी साडी गलबात नहीं हुई। हुण एक्सरे उसरे करवाउण ते लै गए पूरी गल जो बाहर आउणगे फिर गलबात करांगे की गलबात हुई है की नहीं हुई तो फिर क्लीयर सानू पता लगेगा। किन्नियां गोलियां लगियां? गोली इन्हां नूं एक लगी आ, उन्होंने गोली होर भी फायर फूर कीते आ, इहदा बचाव हो गया काफ़ी। ते इहदे बेटे नूं भी कहंदे गोली मारन लगे ही ते फिर इन्हां ने भी अगों फायर फूर कीता। ते अपना कौन है वो बंदे जिन्हां ने गोलियां चलाईयां? ये नहीं उन्होंने गवांढी है, सानू क्लीयर नहीं पता ही भी तुहाडे तां ही आया पता। किहड़ी पार्टी नाल संबंध रखदे हो? उन्होंने नहीं पता। साडा बंदा जयपाल जी अपनी आम पार्टी वालों संबंध वा, इन्होंने इलैक्शन भी लड़ी आ ते थोड़ी जी वोट तो हार भी गए सी। कोई गल नहीं, अपने पूरा इलाका इंचार्ज है अपने इलाके नूं पूरा वो देखते हैं उस इलाके को। हालात किदां दे उन्हां दे? हालात ठीक ही है, तुहानूं पता इन्हूं गोली वजी होई ते फिर तुहानूं पता की हालात हुंदे आ। ठीक आ, मतलब कि बचा ही है होया कि मेरे हल्के से गोली चली है और मुझे पता लगा कि जयपाल सिंह दाखिल ने अमनदीप हॉस्पिटल। सो मैं वेखण आया सी कि उनका की हाल चाल है, ठीक ने कि नहीं। सो एक्सरे कर रहे हैं, कुछ पता लगेगा कि नुक्स है की नुक्स नहीं है। किहड़ी पार्टी तो संबंध रखदे? मैं किसी नाल गल नहीं कर सकिया, किसी बात नहीं कर सकिया, सिर्फ डॉक्टर ने मिलिया सीगा कि मरीज़ां दा ध्यान रखो, इन्नी गल ही करके। जिन्हां दी गोली वजी किहड़ी पार्टी तो? ये आम आदमी पार्टी ने, साडे बड़े सीनियर वॉलंटियर ने और इलैक्शन भी लड़े सी पहले नंबर वार्ड च। एक काउंसलर सी हुण? नहीं काउंसलर नहीं, कि काउंसलर वास्ते इलैक्शन लड़े सी। अच्छा, ये अपना नहीं पहले तो काउंसलर सी ना, कि नाम कुछ वोटा तो हारे सी है? हाँ, थोड़ी वोटर तो हारे सी कि जयपाल सिंह नाम ना था और बाकी देखते हैं कि किन्नियां गोलियां ना लगियां। मैंने पता नहीं है। मैं कंडीशन किस तरह डॉक्टर ने कंडीशन ठीक है ना थी, पर वो टेस्ट उस करन डे ने कोई एक्सरे सीटी सूटी जो करना होना करने के जो रोड होना कोई चार पता लगा पहला कोई कौन? मैं मेरी गल नहीं हो सकी मेरी ते ना, सब पता नहीं। ठीक है रस ते ਕੀ ਮਾਮਲਾ ਜੀ ਜਿਹੜੀ ਗੋਲੀ ਚੱਲੀ? ਇਹ ਜੀ ਕੋਟ ਆਤਮਾ ਰਾਮ ਦੇ ਵਿੱਚ ਪੱਥਰਾਂ ਵਾਲੀ ਪਾਰਕ ਦੇ ਨਜ਼ਦੀਕ ਜਿਹੜਾ ਕਰਨ ਸਨ ਆਫ ਜੈਪਾਲ, ਉਹ ਆਪਣੀ ਗੱਡੀ ਜਿਹੜੀ ਉਹਨੇ ਪਾਰਕ ਕੀਤੀ ਸੀ ਤੇ ਨਾਲ ਹੀ ਉਸੇ ਸਾਹਮਣੇ ਘਰ ਵਿੱਚ ਤਜਿੰਦਰ ਸਿੰਘ ਸਨ ਆਫ ਤਰਲੋਕ ਸਿੰਘ ਉਹਨਾਂ ਨੇ ਕਿਹਾ ਕਿ ਮੈਂ ਗੱਡੀ ਜਿਹੜੀ ਇੱਥੇ ਪਾਰਕ ਕਰਨੀ ਹੈ, ਤੁਸੀਂ ਆਪਣੀ ਪਾਸੇ ਲਾ ਲਓ। ਇਸੇ ਗੱਲ ਤੋਂ ਲੈ ਕੇ ਜਿਹੜੀ ਆ ਉਹਨਾਂ ਦੀ ਝੜਪ ਹੋ ਗਈ, ਜਿਸ ਤੇ ਜਿਹੜੇ ਤਜਿੰਦਰ ਸਿੰਘ ਦੇ ਨਾਲ ਉਹਨਾਂ ਦੇ ਘਰ ਦੇ ਥੱਲੇ ਕਿਰਾਏ ਦੀ ਦੁਕਾਨ ਕਰਦੇ ਨਰਿੰਦਰ ਸਿੰਘ ਤੇ ਉਹਨਾਂ ਦਾ ਬੇਟਾ ਜਿਹੜੇ ਉਹ ਵੀ ਨਾਲ ਉਹਨਾਂ ਦੇ ਆ ਗਏ। ਜਿਸ ਤੋਂ ਬਾਅਦ ਉਹ ਲੜਕਾ ਜਿਹੜਾ ਆਪਣੇ ਘਰ ਚਲਾ ਗਿਆ ਕਰਨ ਤੇ ਦੂਜੇ ਵੀ ਪਾਸੇ ਹੋ ਗਏ। ਉਸ ਤੋਂ ਬਾਅਦ ਉਹਦੇ ਫਾਦਰ ਜੈਪਾਲ ਸਿੰਘ ਆਏ ਕਰਨ ਦੇ ਤੇ ਤਜਿੰਦਰ ਸਿੰਘ ਧਿਰ ਦੋਨੇ ਆਮੋ ਸਾਹਮਣੇ ਹੋ ਕੇ ਇਹਨਾਂ ਦੀ ਬਹਿਸਬਾਜ਼ੀ ਤੇ ਝੜਪ ਹੋਈ, ਜਿਸ ਦੌਰਾਨ ਦੋਨਾਂ ਪਾਰਟੀਆਂ ਵੱਲੋਂ ਜਿਹੜਾ ਗੋਲੀ ਚੱਲਣ ਕਾਰਨ ਜੈਪਾਲ ਸਿੰਘ ਜਿਹੜਾ ਜ਼ਖਮੀ ਹੋ ਗਿਆ ਤੇ ਨਰਿੰਦਰ ਸਿੰਘ ਵੀ ਜ਼ਖਮੀ ਹੋ ਗਿਆ। ਜੋ ਦੋਨੋਂ ਜ਼ਖਮੀ ਹਸਪਤਾਲ 'ਚ ਜਿਹੜੇ ਜੇਰੇ ਇਲਾਜ ਭੇਜੇ ਗਏ ਨੇ ਤੇ ਜਿਹੜੀ ਇਹਦੀ ਮੌਕੇ ਦੀ ਜਿਹੜੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਸਰ, ਜਿਹੜੀ ਉਹ ਜਿਨ੍ਹਾਂ ਨੇ ਗੋਲੀ ਚਲਾਈ ਹੈ, ਜਿਨ੍ਹਾਂ ਦਾ ਘਰ ਸੀ, ਉਹ ਸਾਬਕਾ ਇੰਸਪੈਕਟਰ ਦੱਸੇ ਜਾ ਰਹੇ ਨੇ। ਉਹਨਾਂ ਦਾ ਕਹਿਣਾ ਕਿ ਅਸੀਂ ਆਪਣੀ ਸੈਲਫ ਡਿਫੈਂਸ 'ਚ ਇਹ ਗੋਲੀ ਚਲਾਈ ਹੈ। ਦੇਖੋ ਜੀ, ਦੋਨੇ ਧਿਰਾਂ ਇਹ ਗੱਲ ਕਰ ਰਹੀਆਂ ਨੇ, ਫਿਰ ਵੀ ਸਾਰੀ ਚੀਜ਼ ਨੂੰ ਵੈਰੀਫਾਈ ਕੀਤਾ ਜਾਵੇਗਾ ਕਿ ਕਿਸ ਧਿਰ ਨੇ ਵਾਅਦਾ ਕੀਤਾ ਹੈ ਤੇ ਕਿਸ ਦਾ ਜੋ ਵੀ ਦੋਸ਼ ਬਣਦਾ ਹੈਗਾ ਉਸ ਅਨੁਸਾਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇੱਕ ਉਹਨਾਂ ਦਾ ਕਿਰਾਏਦਾਰ ਸੀ, ਉਹ ਜ਼ਖਮੀ ਹੋਇਆ। ਇੱਕ ਕਿਰਾਏਦਾਰ ਉਹਨਾਂ ਦਾ ਨਰਿੰਦਰ ਸਿੰਘ ਜਿਹੜਾ ਹੈ ਉਹ ਜ਼ਖਮੀ ਹੋਇਆ ਹੈ। ਇੱਕ ਜੈਪਾਲ ਸਿੰਘ ਜਿਹੜਾ ਕਰਨ ਦਾ ਫਾਦਰ ਹੈ। ਕੀ ਉਹਦਾ ਕੰਮ ਸੀ? ਉਹਦਾ ਉਹ ਥੱਲੇ ਕੋਈ ਦੁਕਾਨ ਕਰ ਰਿਹਾ ਜੀ ਸਪੇਅਰ ਪਾਰਟ ਦੀ, ਉੱਥੇ ਉਹ। ਤੇ ਸਰ, ਹੁਣ ਮੌਕੇ ਤੋਂ ਤੁਸੀਂ ਉਹਨਾਂ ਨੂੰ ਘਰ ਵਾਲਿਆਂ ਨੂੰ ਲੈ ਕੇ ਆਏ ਹੋ? ਜੀ ਆਪਣੇ ਬਿਆਨ ਲਿਖਾਉਣ ਆਏ ਨੇ, ਦੇਖਦੇ ਅੱਗੇ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਅੰਮ੍ਰਿਤਸਰ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।